अगर आपने हमारे चैनल को सब्सक्राइब नहीं किया है तो इसे सब्सक्राइब कर लें। बठिंडा के पूर्व विधायक स्वरूप चंद सिंगला द्वारा कोरोना वायरस के मद्देनजर लगे कर्फ्यू को देखते हुए प्रेस बयान दिया गया, जिसमें उन्होंने कहा कि सोने के चम्मच में खाने वालों को गरीबों का दुख पता नहीं चलता। उनका कहना था कि पंजाब की सरकार बिल्कुल फेल साबित हो गई है, क्योंकि सरकार के खजाना मंत्री मनप्रीत बादल का एक चैनल के इंटरव्यू में कहना था कि सरकार द्वारा जितना भी फंड आया है अभी तक उसमें से एक भी रुपया खर्च नहीं किया गया, लेकिन समाज सेवी संस्थाओं, धार्मिक संस्थाओं व सिख जत्थेबंदियों दोबारा ही इतना नंगे लोगों को उपलब्ध करवाया जा रहा है कि पंजाब सरकार को फंड में से एक भी पैसा खर्च आने की जरूरत नहीं पड़ी। लेकिन शायद सरकार भूल गई कि लोगों को राशन के अलावा और भी कई जरूरतें पड़ती हैं, लेकिन सरकार द्वारा एक भी रुपया नहीं दिया जा रहा। बिना पैसे के लोग अपने बीमार बच्चों या प्रेग्नेंट औरतों को कहां लेकर जाएं, क्योंकि बिना पैसों के तो डॉक्टर भी मरीज को हाथ नहीं लगाते। उनका कहना है कि पंजाब सरकार ना तो डॉक्टरों को मास्क, सैनिटाइजर और पीपी किट अपने फंड में से उपलब्ध करवा रही है। स्वरूप चंद सिंगला ने कहा कि दीदी हरसिमरत कौर बादल दोबारा 21 लाख की ग्रांट एम्बुलेंस के लिए दी गई है, लेकिन कांग्रेस सरकार को यह गवारा नहीं कि अकाली दल द्वारा दी ग्रहण से एम्बुलेंस खरीद पाए। यहां तक कि अकाली दल पार्टी वर्करों को प्रशासन द्वारा पास भी जारी नहीं किए जा रहे, क्योंकि उनके द्वारा लोगों को फ्री राशन वितरित किया जा सके। स्वरूप चंद सिंगला का कहना है कि उनके द्वारा राशन पैक कर रखा है, लेकिन प्रशासन द्वारा उनको यह राशन वितरित नहीं करने दिया जा रहा। यदि गल बिल्कुल मैं मानता है कि न्यूज 18 दे विच मंत्री जी ने कहा है कि साडे कोले जिहड़ा सरकार नहीं वह पैसा आया है, वह पिया है, तो सानू खर्चन की लोड़ नहीं, संस्थावां ही खर्ची जांदी है। मैं ये कह सकता है कि कलिया तुसी सुनिया नहीं लोगों तुसी कला सुना के आपका डंग ला के चले गए हो। अज जे लोग बड़ी बदतर हालात दे विच ने, अज गरीब आदमी का जीना महान होया पिया, अज जे मैं कहना कि जे थोड़ी जी भी सर मेहनत नाल कोशिश की जाती, शहर में सैक्टर च वंडिया जाता, तो उत्थे उत्थों फीडबैक लिया जाता, तो अज हालात नहीं होने से जोड़े हालात हो रहे हैं। सरकार ने पैसा भेजा है, तुसी लोगों तो पैसा इकट्ठा कर रहे हो, सुनो रिलीफ फंड दे विच आ रहा है, तो तुसी पैसा इकट्ठा करके उत्ते सप्प की कुंडली बना के बैठे हो, जिहड़े लोगों गरीबों लोड़ है एक रुपया तुसी दे नहीं रहे, तो कादे वास्ते पैसा इकट्ठा किया, तुसी को पैसे का करना की है, वो पैसे की तुहानू लोड़ की है। जे अज गरीब इन्नी वड्डी साडी बीमारी आई है, एडा वड्डा करोपी आई है समाज के, उस करोपी नहीं चलन में सरकार नू आगे आना चाहिए सी। पर मैं कहना कि वित्त मंत्री साहब को एक फंड है जिहड़ा डिस्क्रिशनरी फंड, कि उन्होंने आपके फंड दे विचों किसी नू इत्थे कीता भी जाके जो किसी लोड़ पई तो पैसे दे दें, या उन्होंने आपका जिहड़ा अज लोड़ सी उन्होंने बठिंडे के लोगों नू वित्त मंत्री की, अज लोड़ सी आपके MLA की, कि बठिंडे दे विच उन्हां दा कोई दफ्तर बंद पिया है, कोई मिल रहा उन्हां दा बंदा, कोई बंदा उन्हां तक पहुँच कर रहा है, जिहड़ा उन्होंने कहा सी कि ठेडा मार के मेरे अंदर वड़े आयो, उहदे अंदर तां वड़न वाला कोई नहीं, ना ठेडा मारन वाला कोई, पर जरूर साडे वर्गे हैगे आ, साडे तां ला धक्का मार के भी आजूगा, जिन्ने जोगे असीं हाजिर हाँ असीं कर रहे हैं, जिन्नी साडी असीं आपदी जथा शक्ति नाल जो समाज दे विच देना असीं दे रहे हैं, जे 5-4 हज़ार बंदे का लंगर भी बना रहे हैं, जे कोई दुध की जरूरत है दुध भी दे रहे हैं, पर सरकार का मुकाबला करना आम लोगों के हाथ च नहीं है। बहुत बुरी तो बहुत भयंकर हालात ने बठिंडा शहर के गरीब लोगों के, अज गरीबों दवाई नहीं मिल रही, अज छोटे बच्चों दुध नहीं मिल रहा, अज डिलीवरी हो जाए तो वो किसी को दवाइया वास्ते पैसा नहीं है, अज कोई हेल्पलाइन नहीं काम कर रही, अज COVID-19 जी इन ऑनलाइन चल रही है वो तो कोई पुछ प्रतीत नहीं है, लोग दस धक्के खा रहे हैं, कोई इन्हों की हेल्पलाइन नहीं है, कोई वित्त मंत्री साहब का नुमाइंदा किसी की गल सुन ली नहीं है,
ਔਰ ਕਿਸੇ ਦੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ, ਇਕੱਲੀ ਫੋਟੋ ਖਿਚਵਾਉਣ ਵਾਸਤੇ ਮੈਨੂੰ ਇਹਦੇ ਵਿੱਚ ਕੋਈ ਨਹੀਂ ਹੈ। ਜੇ ਵਿੱਤ ਮੰਤਰੀ ਸਾਹਿਬ ਵੀ 3 ਵਾਰੀ ਬਠਿੰਡੇ ਦੇ ਵਿੱਚ ਆਏ ਆ, ਤੁਹਾਨੂੰ ਬੁਲਾਉਣ ਦਾ, ਮੀਡੀਆ ਦੇ ਨਾਲ ਰੂਬਰੂ ਹੋਣ ਦਾ ਇੱਕ ਪਰਪਜ਼ ਹੈ ਕਿ ਲਗਭਗ 21 ਤਰੀਕ ਤੋਂ ਪੰਜਾਬ ਦੇ ਵਿੱਚ ਲੋਕਡਾਊਨ ਜਾਂ ਕਰਫਿਊ ਸ਼ੁਰੂ ਹੋਇਆ ਹੈ ਅਤੇ ਅੱਜ 9 ਤਰੀਕ ਹੋ ਚੁੱਕੀ ਹੈ। ਇਸ ਟਾਈਮ ਦੇ ਦਰਮਿਆਨ ਬਠਿੰਡਾ ਸ਼ਹਿਰ ਦੇ ਮਜ਼ਦੂਰਾਂ ਦੀ, ਦਿਹਾੜੀਦਾਰ ਲੋਕਾਂ ਦੀ, ਰੋਜ਼ ਕਮਾਉਣ ਵਾਲਿਆਂ ਦੀ, ਰੇਹੜੀ ਵਾਲਿਆਂ ਦੀ, ਫੜੀ ਵਾਲਿਆਂ ਦੀ, ਨਾਈ ਧੋਬੀ ਮੋਚੀ ਜਿਹੜੇ ਇਸ ਤਰ੍ਹਾਂ ਦੇ ਪਰਿਵਾਰ ਹੈਗੇ ਆ, ਉਹਨਾਂ ਦੀ ਬਹੁਤ ਵੱਡੀ ਦੁਰਦਸ਼ਾ ਬਣੀ ਹੋਈ ਹੈ। ਔਰ ਮੈਂ ਕਹਿ ਸਕਦਾ ਕਿ ਜੇ ਅੱਜ ਇਹ ਪਰਿਵਾਰ, ਇਹਨਾਂ ਪਰਿਵਾਰਾਂ ਦੇ ਬੱਚੇ ਬਹੁਤ ਭਿਆਨਕ ਸਥਿਤੀ ਦੇ ਵਿੱਚੋਂ ਨਿਕਲ ਰਹੇ ਆ, ਪੰਜਾਬ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ, ਨਕਾਰਾ ਹੋਈ ਹੈ ਆਪਦੀ ਡਿਊਟੀ ਨਿਭਾਉਣ ਦੇ ਵਿੱਚ। ਉਹਦਾ ਕਾਰਨ ਉਹਦੇ ਨਾਲ ਜਦੋਂ ਲੋਕਾਂ ਨੇ ਦੇਖਿਆ ਤਾਂ ਸਮਾਜ ਸੇਵੀ ਸੰਸਥਾਵਾਂ, ਚਾਹੇ ਮੰਦਰਾਂ ਦੀਆਂ ਕਮੇਟੀਆਂ, ਅਗਰਵਾਲ ਸਭਾਵਾਂ, ਧਾਰਮਿਕ ਸਮਾਜਿਕ ਸੰਸਥਾਵਾਂ ਨੇ ਰੋਟੀ ਖੋਣ ਦਾ ਜ਼ਿੰਮਾ ਚੱਕਿਆ। ਚਲੋ ਕਰ ਕਰਾ ਕੇ ਰੋਟੀ ਤਾਂ ਲੋਕਾਂ ਨੇ ਵੀ ਘਰਾਂ ਦੇ ਵਿੱਚੋਂ ਬਣਾ ਕੇ ਭੇਜੀਆਂ, ਜਦੋਂ ਦੇਖਿਆ ਕਿ ਰੋਟੀ ਨਹੀਂ ਪਹੁੰਚ ਰਹੀ ਤਾਂ ਜਿਹੜੇ ਪਰਿਵਾਰਾਂ ਦੇ ਨੇੜੇ ਘਰ ਸੀ, 5-5, 10-10 ਪਰਿਵਾਰਾਂ ਦੀ ਰੋਟੀਆਂ ਭੇਜੀਆਂ, ਰੋਟੀਆਂ ਲੋਕਾਂ ਨੂੰ, ਪਰਿਵਾਰਾਂ ਨੂੰ ਮਿਲਣ ਲੱਗ ਗਈਆਂ, ਪੇਟ ਭਰ ਕੇ ਭਰਨ ਲੱਗ ਗਿਆ, ਚਾਹੇ ਥੋੜ੍ਹਾ ਭਰਨ ਲੱਗਿਆ, ਜਿਵੇਂ ਕਿਤੇ ਕਹਿੰਦੇ ਵੀ ਸਾਨੂੰ ਰਾਸ਼ਨ ਥੋੜ੍ਹਾ ਮਿਲਿਆ, ਕਿਸੇ ਨੂੰ ਥੋੜ੍ਹਾ ਮਿਲਿਆ, ਕਿਸੇ ਨੂੰ ਬਾਹਲਾ ਭਰਨ ਲੱਗਿਆ। ਇਹ ਉਹਦਾ ਇਹ ਸਾਰਾ ਕੁਛ ਪੰਜਾਬ ਗੌਰਮੈਂਟ ਦੇ ਫੇਲ ਹੋਣ ਦੇ ਨਾਲ ਜਿਹੜਾ ਲੋਕਾਂ ਨੂੰ ਬਾਹਰ ਆਉਣਾ ਪਿਆ। ਅਤੇ ਅੱਜ ਮੈਂ ਸੁਣ ਰਿਹਾ ਸੀ ਵਿੱਤ ਮੰਤਰੀ ਸਾਹਿਬ ਦੀ, ਜਿਹੜੇ ਸਾਡੇ ਇੱਥੋਂ MLA ਨੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ, ਨਿਊਜ਼ 80 ਨਾਲ ਉਹਨਾਂ ਨੇ ਇੱਕ ਇੰਟਰਵਿਊ ਕੀਤਾ ਹੈਗਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਨੂੰ ਬੜਾ 25 ਸਾਲ ਦਾ ਤਜਰਬਾ ਹੈ, DC SSP ਨੂੰ ਕੀ ਸਮਝ ਹੁੰਦੀ ਹੈ ਸਾਨੂੰ ਸਮਝ ਹੈ, ਠੇਰੇ ਵਿੱਚ ਕੋਈ ਰੌਲਾ ਨਹੀਂ ਹੈ, ਉਹਨਾਂ ਕੋਲ 25 ਸਾਲ ਦਾ ਤਜਰਬਾ ਹੈ, ਉਹ 25 ਸਾਲਾਂ ਦੇ ਜਦੋਂ ਉਹਨਾਂ ਦਾ ਬਰਥ ਹੋਇਆ, ਬੜੇ ਅੱਛੇ ਘਰਾਣੇ ਦੇ ਵਿੱਚ ਬਰਥ ਹੋਇਆ, ਉਹਨਾਂ ਦੀ ਪਰਵਰਿਸ਼ ਬੜੀ ਵਧੀਆ ਹੋਈ ਹੈ, ਉਹਨਾਂ ਨੂੰ ਜਨਮ ਤੋਂ ਹੀ ਰਾਜਨੀਤੀ ਮਿਲੀ ਹੈ, ਉਹ ਬਹੁਤ ਵਾਰ MLA ਰਹਿ ਲਏ ਹੈ, ਮੰਤਰੀ ਵੀ ਰਹਿ ਲਏ ਹੈ, ਇਹਦੇ ਵਿੱਚ ਕੋਈ ਰੌਲਾ ਨਹੀਂ, ਗੁਣੀ ਵੀ ਹੈ, ਗਿਆਨੀ ਵੀ ਹੈ, ਔਰ ਉਹਨਾਂ ਦੀ ਜਿਹੜੀ ਗੱਲ ਕਰਨ ਦਾ ਜਿਹੜਾ ਲਹਿਜਾ ਹੈ, ਜੇ ਤੁਸੀਂ ਕਿਸੇ ਨਾਲ ਵੀ ਆਏ ਤਾਂ ਮੈਂ ਕਹਿੰਦਾ ਕਿ ਉਹਨਾਂ ਦੀ ਗੱਲ ਕਰਨ ਦੇ ਵਿੱਚ ਕਮੀ ਨਹੀਂ ਹੈ, ਅਤੇ ਸਾਨੂੰ ਵੀ ਇਹ ਅਸੀਂ ਮਹਿਸੂਸ ਕਰਦੇ ਹਾਂ ਕਿ ਚੰਗਾ ਪੜ੍ਹਿਆ ਲਿਖਿਆ ਹੋਣਾ, ਕਿਉਂਕਿ ਉਹਨਾਂ ਦੇ ਪਰਿਵਾਰ 'ਤੇ ਬਖਸ਼ਿਸ਼ ਸੀ ਪਰਮਾਤਮਾ ਦੀ, ਉਹ ਚੰਗੇ ਸਕੂਲਾਂ ਦੇ ਵਿੱਚ ਪੜ੍ਹਿਆ, ਪਰ ਪੜ੍ਹਨ ਨਾਲ, ਗਿਆਨੀ ਹੋਣ ਨਾਲ ਲੋਕਾਂ ਨੂੰ ਫਾਇਦਾ ਹੋਵੇ, ਇਹ ਹੋਣਾ ਚਾਹੀਦਾ ਹੈ। ਮੈਂ ਇਸ ਗੱਲ ਦੇ ਉੱਤੇ ਗੱਲ ਕਰਨਾ ਚਾਹੂੰਗਾ, ਗੁਣੀ ਗਿਆਨੀ ਹੋਣਾ ਅਲੱਗ ਗੱਲ ਹੈ, ਪਰ ਉਹਦੇ ਨਾਲ ਨਾਲ ਧਿਆਨ ਦੇਣਾ ਇੱਕ ਅਲੱਗ ਗੱਲ ਹੈ, ਕਹਿਣਾ ਰੋਜ਼ ਸਾਰਿਆਂ ਨੂੰ ਚੰਗੀ ਗੱਲ ਹੈ, ਅਤੇ ਲੋਕਾਂ ਦਾ ਸੁਣਨਾ ਵੀ ਬਹੁਤ ਜ਼ਰੂਰੀ ਹੁੰਦਾ ਜਿਹੜੇ ਅਸੀਂ ਪੋਲੀਟੀਕਲ ਲੀਡਰ ਹੁੰਦੇ ਹਾਂ। ਬਠਿੰਡੇ ਸ਼ਹਿਰ ਦੀ ਸਥਿਤੀ ਤੋਂ ਮੈਂ ਕਹਿੰਦਾ ਕਿ 21 ਤਰੀਕ ਤੋਂ ਬਾਅਦ 3 ਵਾਰੀ ਵਿੱਤ ਮੰਤਰੀ ਸਾਹਿਬ ਬਠਿੰਡਾ ਦੇ ਵਿੱਚ ਆਏ ਹੈ, ਅਤੇ 3 ਵਾਰੀ ਸੁਣ ਕੇ ਨਹੀਂ ਗਏ, ਸੁਣਾ ਕੇ ਗਏ ਆ ਸਿਰਫ, ਜੇ ਸਮਾਜ ਸੇਵੀ ਧਾਰਮਿਕ ਸੰਸਥਾਵਾਂ ਨੂੰ ਉਹਨਾਂ ਦਾ ਧੰਨਵਾਦ ਕਰਨ ਲਈ ਬੁਲਾਇਆ ਤਾਂ ਉਹਨਾਂ ਨੇ ਸੁਣਿਆ ਨਹੀਂ, ਉਹਨਾਂ ਨੂੰ ਪੁੱਛਿਆ ਨਹੀਂ ਕਿ ਤੁਹਾਨੂੰ ਸਮੱਸਿਆ, ਇੰਨਾ ਬਠਿੰਡੇ ਸ਼ਹਿਰ ਦੀ ਕੋਈ, ਬਠਿੰਡੇ ਸ਼ਹਿਰ ਦੁਆਰ ਦੇ ਮੋਹਦਵਾਰ ਸੱਜਣਾਂ ਦੀ ਕੋਈ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ, ਨਾ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਹੈ, ਜਦੋਂ ਕਿ ਬਹੁਤ ਜ਼ਰੂਰੀ ਸੀ ਸਰਵ ਪਾਰਟੀ ਮੀਟਿੰਗ ਹੋਣੀ ਚਾਹੀਦੀ ਸੀ, ਜਿਹੜੇ ਲੋਕਲ ਨੁਮਾਇੰਦੇ ਆ ਉਹਨਾਂ ਨੂੰ ਬੁਲਾ ਕੇ ਕਿਵੇਂ ਲੋਕਾਂ ਦਾ ਉਹ ਹੱਲ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ ਸੀ, ਇਹ ਸਾਰਾ ਕੁਛ ਬਿਲਕੁਲ ਵੀ ਨਹੀਂ ਕੀਤਾ ਗਿਆ। ਅਤੇ ਅੱਜ ਸ਼ਹਿਰ ਦੇ ਵਿੱਚ ਬੜੀ ਵੱਡੀ ਦੁਰਦਸ਼ਾ ਆਮ ਲੋਕਾਂ ਦੀ, ਮੈਂ ਕਿਉਂਕਿ ਸਭ ਤੋਂ ਵੱਡਾ ਕਾਰਨ ਕਿ ਲੋਕਾਂ ਦੀ ਸੁਣਵਾਈ ਸੁਣ ਨਹੀਂ ਰਿਹਾ ਕੋਈ, ਜਿਹੜੀ ਇਹਨਾਂ ਦੀ ਸਾਈਟ ਬਣੀ ਹੈ COVID-19 ਉਹ 0 ਹੈ, ਕੋਈ ਰਿਜ਼ਲਟ ਨਹੀਂ, ਲੋਕ ਗੇੜੇ ਖਾ ਰਹੇ ਹੈ, 10-10 ਦਿਨ 15-15 ਦਿਨ ਖਾਂਦੇ ਆ, ਕੋਈ ਰਿਜ਼ਲਟ ਨਹੀਂ ਹੈ ਉਹਦਾ, ਔਰ ਕੋਈ ਉੱਥੇ ਕਿਸੇ ਨੂੰ ਸੁਵਿਧਾ ਨਹੀਂ ਮਿਲ ਰਹੀ। ਅੱਜ ਜੇ ਕੋਈ ਬੱਚਾ ਬਿਮਾਰ ਹੋ ਜਾਂਦਾ
ਤਾਂ ਉਹਦੇ ਕੋਲ ਪੈਸਾ ਨਹੀਂ ਹੈ, ਉਹਦੀ ਕੋਈ ਸੁਣਵਾਈ ਨਹੀਂ ਹੈ। ਪਹਿਲਾਂ ਰੈੱਡ ਕਰਾਸ ਹੋਇਆ ਕਰਦਾ ਸੀ, ਡੀ ਸੀ ਕੋਲ ਉੱਥੇ ਜਾਂਦਾ ਸੀ, ਕੋਈ ਲੋੜ ਬੰਦ ਜਾਂਦਾ ਸੀ, ਉੱਥੇ ਨਾਲ ਦੀ ਨਾਲ ਪੈਸੇ ਐਲੋਕੇਟ ਕੀਤੇ ਜਾਂਦੇ ਸੀ ਵੀ ਇਹ ਗਰੀਬ ਆਦਮੀ ਨੂੰ ਇਮੀਡੀਏਟਲੀ ਜ਼ਰੂਰਤ ਪੈ ਗਈ। ਕਿਸੇ ਨੂੰ ਦਵਾਈ ਦੀ ਜ਼ਰੂਰਤ ਪੈ ਗਈ, ਕਿਸੇ ਨੂੰ ਦਵਾਈ ਨਹੀਂ ਮਿਲ ਰਹੀ, ਕਿਸੇ ਦੇ ਘਰ ਪ੍ਰੈਗਨੈਂਟ ਸੀ ਲੇਡੀ, ਮੇਰੇ ਕੋਲ ਕੱਲ੍ਹ ਹੀ ਫੋਨ ਆਇਆ ਕਿ ਉਹ ਪ੍ਰੈਗਨੈਂਟ ਲੇਡੀ ਦੇ ਵਾਸਤੇ ਉਹਨਾਂ ਨੂੰ ਹਸਪਤਾਲ 'ਚ ਛੁੱਟੀ ਨਹੀਂ ਮਿਲ ਰਹੀ ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਹੈ, ਬੱਚਾ ਕੋਠੇ ਤੋਂ ਡਿੱਗ ਪਿਆ, ਉਹਨਾਂ ਕੋਲ ਇੱਕ ਰੁਪਿਆ ਨਹੀਂ ਹੈ। ਜਿਹੜਾ ਕੋਈ ਮਤਲਬ ਇਹ ਇਸ ਤਰ੍ਹਾਂ ਦੇ ਇੱਕ ਘੰਟ ਨਹੀਂ ਹੈ, ਰੋਜ਼ ਦੀਆਂ ਹਜ਼ਾਰਾਂ ਗੱਲਾਂ ਹੈ। ਜਿਹੜੇ ਪੇਸ਼ੈਂਟ ਹੈ, ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਹੈ, ਜਿਨ੍ਹਾਂ ਦੀ ਗਰੀਬ ਆਦਮੀਆਂ ਦੇ ਘਰਾਂ ਦੇ ਵਿੱਚ ਰੋਜ਼ਮਰਾ ਦੇ ਵਿੱਚ ਪੈਸੇ ਕਮਾਉਣੇ ਹੈ, ਰੋਟੀ ਦੇ ਨਾਲ ਦਵਾਈ ਲੈ ਕੇ ਆਉਣੀ ਹੈ, ਬਜ਼ੁਰਗਾਂ ਨੂੰ ਸੰਭਾਲਣਾ ਹੈ, ਇਹ ਸਾਰਾ ਕੁਛ ਜਿਹੜਾ ਹੋਣ ਵਾਲਾ ਕੋਈ ਬਠਿੰਡੇ ਦੇ ਵਿੱਚ ਪੁੱਛਣ ਵਾਲਾ ਨਹੀਂ ਹੈ। ਕਿਉਂਕਿ ਉਹ ਕਹਿੰਦੇ ਆ ਕਿ ਸਾਡੇ ਕੋਲ ਸਾਨੂੰ ਸਰਕਾਰੀ ਪੈਸਾ ਖਰਚਣ ਦੀ ਲੋੜ ਨਹੀਂ, ਖਰਚਣ ਦੀ ਲੋੜ ਹੈ, ਤੁਹਾਡੇ ਕੋਲ ਟਾਈਮ ਨਹੀਂ, ਤੁਸੀਂ ਗਰੀਬ ਨੂੰ ਜਾਣਦੇ ਨਹੀਂ, ਤੁਸੀਂ ਗਰੀਬੀ ਨਹੀਂ ਜਾਣਦੇ, ਤੁਸੀਂ ਸਿਆਉਣੇ ਦਾ ਚਮਚਾ ਲੈ ਕੇ ਮੂੰਹ ਦੇ ਵਿੱਚ ਜੰਮੇ ਹੋ, ਸੋਨੂੰ ਨਹੀਂ ਪਤਾ ਗਰੀਬੀ ਕੀ ਚੀਜ਼ ਹੁੰਦੀ ਹੈ, ਸੋਨੂੰ ਨਹੀਂ ਪਤਾ ਜਿਹੜੇ ਘਰ ਦੇ ਵਿੱਚ ਤੜਕੇ ਬੱਚੇ ਨੂੰ ਦੁੱਧ ਪੀਣ ਦੀ ਲੋੜ ਹੈ, ਉਹਦੀ ਮਾਂ ਨੂੰ ਕਿੰਨਾ ਦਰਦ ਹੁੰਦਾ ਹੋਊਗਾ। ਜੇ ਬੱਚੇ ਨੂੰ ਤੜਕੇ ਬ੍ਰੈਡ ਖਾਣ ਦੀ ਲੋੜ ਹੈ ਤਾਂ ਉਹਦੀ ਮਾਂ ਨੂੰ ਕਿੰਨਾ ਦਰਦ ਹੁੰਦਾ ਹੋਊਗਾ, ਪੇਰੈਂਟਸ ਦੇ ਕੀ ਹਾਲ ਹੋਊਗਾ। ਅੱਜ ਜਿਹੜਾ ਬੱਚਾ ਕੋਈ ਦਵਾਈ ਲੈ ਰਿਹਾ, ਉਹਨੂੰ ਦਵਾਈ ਲੈਣ ਦੀ ਲੋੜ ਹੈ, ਤਾਂ ਜੇ ਕਿਸੇ ਹਸਪਤਾਲ 'ਚ ਲੈਣੇ, ਬੱਚੇ ਨੂੰ ਦਵਾਈ ਨੂੰ ਪੈਸੇ ਨਹੀਂ ਹੈ, ਉਹਨੂੰ ਕੀ ਉਹਨਾਂ ਦਾ ਹਾਲਾਤ ਹੋਣਗੇ, ਇਹ ਸਾਰੀਆਂ ਚੀਜ਼ਾਂ ਨੂੰ ਦੇਖਣ ਦੀ ਲੋੜ ਹੈ। ਅਗਰ ਆਪਣੇ ਹਮਾਰੇ ਚੈਨਲ ਕੋ ਸਬਸਕ੍ਰਾਈਬ ਨਹੀਂ ਕੀਆ ਹੈ ਤੋ ਇਸੇ ਸਬਸਕ੍ਰਾਈਬ ਕਰ ਲੇਂ।